Hello and welcome to Race Academy. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਾਈ ਨੇਮ ਇਜ਼ ਫਨਕਾਰ ਐਂਡ ਆਈ ਐਮ ਐਸਪੀਰੈਂਟ ਆਫ PPSC UPSC। ਸੋ ਤੁਸੀਂ ਅਨਅਕੈਡਮੀ ਤੇ ਮੈਨੂੰ ਫੋਲੋ ਕਰ ਸਕਦੇ ਹੋ। ਅਨਅਕੈਡਮੀ ਤੇ ਮੇਰੀਆਂ GS ਕਲਾਸਿਸ ਆ, ਸਪੈਸ਼ਲ ਕਲਾਸਿਸ ਆ, ਪੇਡ ਕੋਰਸ ਪਲੱਸ ਕੋਰਸ ਸਾਰੇ ਉੱਥੇ ਚੱਲ ਰਹੇ ਆ। ਤੁਸੀਂ ਉਹਨਾਂ ਨੂੰ ਜਾ ਕੇ ਦੇਖ ਲੈਣਾ। ਅਨਅਕੈਡਮੀ ਤੇ ਮੈਂ ਐਜੂਕੇਟਰ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਸੋ ਲਿੰਕ ਜਿਹੜਾ ਉਹਦਾ ਅਵੇਲੇਬਲ ਹੈ ਉਹ ਡਿਸਕ੍ਰਿਪਸ਼ਨ ਦੇ ਵਿੱਚ ਹੈ। ਤੁਸੀਂ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਲਿੰਕ ਦੇਖ ਸਕਦੇ ਹੋ। ਸਪੈਸ਼ਲ ਕਲਾਸ ਦਾ ਜਿਹੜਾ ਲਿੰਕ ਆ ਉਹ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ। ਉਸੇ ਬਾਰੇ ਮੈਂ ਜਾਣਕਾਰੀ ਦੇਣ ਜਾ ਰਿਹਾ। रजिस्ट्रेशन स्टार्ट हो चुकी है 12 तो लेकर 1:30 बजे तक रजिस्ट्रेशन है। करंट अफेयर्स अज आप करांगे। क्लास टाइमिंग जी रहेगी 5 तो लेकर 6 बजे तक रहूगी। 60 मिनट की यह क्लास है। इनरोल तुसी करना 1 रुपए दे विच। सो बहुत ही वधिया क्लास रहूगी 1 रुपए दे विच। ते बाकी तुहानू थंबनेल दस ही रहा कि करंट अफेयर्स के नाल करंट यानी कि तुसी कह सकते हो कि उहदे नाल आपां स्टैटिक पोर्शन भी करांगे। यानी कि जेकर मध्य प्रदेश की मैं गल कर रहा तो मध्य प्रदेश की कैपीटल की है, ਉਹਦੀ CM ਕੀ ਆ, ਗਵਰਨਰ ਕੀ ਆ, ਉਹਦੇ ਵਿੱਚ ਨੈਸ਼ਨਲ ਪਾਰਕ, ਵਾਈਲਡ ਲਾਈਫ ਸੈਂਚੁਰੀ ਕਿਹੜੀਆਂ ਇੰਪੋਰਟੈਂਟ ਆ, ਉਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਲਵਾਂਗੇ। ਸੋ ਕਰੰਟ ਅਫੇਅਰਸ ਆ ਕਾਫੀ ਇੰਪੋਰਟੈਂਟ ਰਹੂਗਾ। ਚਾਹੇ ਉਹਦੇ ਵਿੱਚ ਕੋਈ ਅਪਾਇੰਟਮੈਂਟ ਆ, ਚਾਹੇ ਕੋਈ ਲਾਂਚਿੰਗ ਹੋਈ ਆ, ਚਾਹੇ ਕੋਈ ਰੈਂਕਿੰਗ ਦਾ ਸਵਾਲ ਹੈ, ਤਾਂ ਸਾਰੇ ਉਹਦੇ ਵਿੱਚ ਵਧੀਆ ਕੁਐਸਚਨ ਹੋਣਗੇ। ਕਾਫੀ ਵਧੀਆ ਸੈਸ਼ਨ ਇਹ ਰਹੂਗਾ। ਜਿੰਨੇ ਵੀ ਘੰਟੇ ਦੇ ਵਿੱਚ ਮੈਕਸਿਮਮ ਹੋ ਸਕੇ ਆਪਾਂ ਉਨੇ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਜਲਦੀ ਤੋਂ ਜਲਦੀ ਇਨਰੋਲ ਕਰ ਲਓ। 12 ਤੋਂ ਲੈ ਕੇ 1:30 ਵਜੇ ਤੱਕ ਇਨਰੋਲ ਕਰਨਾ। ਜਿਨ੍ਹਾਂ ਨੂੰ ਇਨਰੋਲ ਨਹੀਂ ਕਰਨਾ ਹੁੰਦਾ ਪਿਛਲੀਆਂ ਵੀਡੀਓਜ਼ ਤੋਂ ਕੁਝ ਦੇਖ ਸਕਦੇ ਹੋ। ਬਾਕੀ ਅਨਅਕੈਡਮੀ ਤੇ ਜਾ ਕੇ ਤੁਸੀਂ ਜਦੋਂ ਜਾਓਗੇ ਤਾਂ ਪਲੱਸ ਆਈਕਨ ਆਊਗਾ। ਤੁਸੀਂ ਪਲੱਸ ਆਈਕਨ ਤੇ ਜਦੋਂ ਕਲਿੱਕ ਕਰੋਗੇ ਤਾਂ ਉਸ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਉੱਥੇ ਮਿਲ ਜੂਗਾ ਬਹੁਤ ਵਧੀਆ ਢੰਗ ਦੇ ਨਾਲ। ਠੀਕ ਹੈ। ਸੋ ਮੇਰੇ ਹਿਸਾਬ ਨਾਲ ਕਾਫੀ ਵਧੀਆ ਇਹ ਵੀਡੀਓਜ਼ ਰਹਿਣਗੀਆਂ। ਤੇ ਬਾਕੀ ਜਿਨ੍ਹਾਂ ਨੇ ਅਜੇ ਤੱਕ ਪ੍ਰੀਵੀਅਸ ਸਪੈਸ਼ਲ ਕਲਾਸਾਂ ਦੇਖੀਆਂ ਹੋਈਆਂ ਹਨ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ। ਬਾਕੀ ਤੁਸੀਂ ਟੈਲੀਗ੍ਰਾਮ ਗਰੁੱਪ ਆ ਜਿਹੜਾ ਡਿਸਕਸ਼ਨ ਗਰੁੱਪ ਉਹ ਜੁਆਇਨ ਕਰ ਸਕਦੇ ਹੋ। ਠੀਕ ਹੈ। ਉੱਥੇ ਤੁਹਾਨੂੰ ਜੇਕਰ ਪ੍ਰੋਬਲਮ ਕੋਈ ਆ ਰਹੀ ਤੁਸੀਂ ਉੱਥੇ ਮੈਨੂੰ ਪ੍ਰੋਬਲਮ ਦੱਸ ਸਕਦੇ ਹੋ, ਸਕਰੀਨਸ਼ਾਟ ਭੇਜ ਸਕਦੇ ਹੋ ਕਿ ਰਜਿਸਟ੍ਰੇਸ਼ਨ ਵਗੈਰਾ ਦੀ ਵਿੱਚ ਪ੍ਰੋਬਲਮ ਆ ਰਹੀ ਤਾਂ ਮੈਂ ਉਹਦੇ ਵਿੱਚ ਸੋਲੂਸ਼ਨ ਕਰੂੰਗਾ। ਬਾਕੀ ਹੋਰ ਕੋਈ ਪ੍ਰੋਬਲਮ ਆ ਰਹੀ ਤਾਂ ਤੁਸੀਂ ਫੇਸਬੁੱਕ ਤੇ ਮੈਨੂੰ ਮੈਸੇਜ ਕਰ ਸਕਦੇ ਹੋ ਜਾਂ ਕੋਈ ਵੀ। ਠੀਕ ਹੈ। ਤਾਂ ਫੇਸਬੁੱਕ ਤੇ ਮੈਸੇਜ ਕਰ ਸਕਦੇ ਹੋ। ਬਾਕੀ ਜਲਦੀ ਤੋਂ ਜਲਦੀ ਰਜਿਸਟ੍ਰੇਸ਼ਨ ਕਰ ਲਓ। 12 ਤੋਂ ਲੈ ਕੇ 1:30 ਵਜੇ ਤੱਕ ਸਟਾਰਟ ਹੋ ਚੁੱਕੀ ਆ। ਸ਼ਾਮ ਨੂੰ 5 ਤੋਂ ਲੈ ਕੇ 6 ਵਜੇ ਤੱਕ ਕਲਾਸ ਲੱਗੂਗੀ। ਚਲੋ ਆਪਾਂ ਹੋਰ ਨਵੀਂ ਵੀਡੀਓਜ਼ ਨਾਲ ਮਿਲਾਂਗੇ। ਥੈਂਕਸ।